ਆਹ ਦੇਖ ਲਓ ਜੀ, ਹੁਣ ਅਸੀਂ ਪਟਾਕਾ ਵਜਾਉਣ ਲੱਗੇ ਆ। ਆਪਾਂ ਇਹਦਾ ਚੇਂਜ ਕਰਨ ਲੱਗੇ ਬੈਂਡ ਹੋਊਗਾ ਕਿ ਇੱਕ ਦੇਖਦੇ ਪਟਾਕਾ ਕਿਹਦਾ ਸਭ ਤੋਂ ਤੇਜ਼ ਵੱਜਦਾ, ਖਤਰਨਾਕ, ਸਭ ਤੋਂ ਵਧੀਆ ਸਾਊਂਡ ਕਿਹਦਾ ਆਉਂਦਾ ਹੈ। ਤੇ ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਤੁਹਾਡਾ? ਆਏ ਹੋ ਤੇ ਸਾਰੇ ਵਧੀਆ ਹੋਣਗੇ। ਤੇ ਅੱਜ ਆਪਾਂ ਲੈ ਕੇ ਆਏ ਹਾਂ BS4 ਬੁਲਟ, ਠੀਕ ਹੈ। ਤੇ ਆਪਣੇ ਪਾਸ 3 ਸਲੈਂਸਰ ਹੈ, ਠੀਕ ਹੈ। और लॉन्ग बॉटल पतले मॉडल, लॉन्ग बॉटल बड़े मॉडल तो शॉर्ट बॉटल। तो आप इधर चेंज कर लगे बैंड, ठीक है। आ देखो बैंड भी पे। तो बैंड चेंज करके आप एक तो देखोगे सब तो वधिया साउंड किहदा आंदा है, भी बेस वाला या तीखा या। तो आप देखो सब तो तेज़ पटाका किहदा वजदा। सब तो मेन टॉपिक अपना यही रहूगा कि एक देखते पटाका किहदा सब तो तेज़ वजदा, खतरनाक वाला पटाका। तो साउंड किहदा वधिया आंदा BS4 च, क्योंकि BS4 की आप RPM भी हाई लो कर सकते। तो आपां नूं थंपिंग पता लग जूगी बेस की भी किवें दी आ रही किवें दी नहीं आ रही, है ना। हुण आपां करते हैं, पहले आप चेंज करते बैंड, ठीक है। बैंड चेंज करके फिर आप सलेंसर ला के देखूँ किहड़ा सलेंसर बेस्ट है BS4 ਲਈ, ठीक है। तो अज का अपना मेन टॉपिक है BS4 ਲਈ किहड़ा सलेंसर बेस्ट है, ठीक है। चाहे पटाके वास्ते, चाहे थंपिंग बेस, चाहे तीखी बेस वास्ते, ठीक है। चलो आप चेंज करते हैं तो देखते हैं। तो हाँ जी, एक नट का आप खोलता, ये जा नहीं रहा प्रॉपर अंदर। हम देखते हैं आप बैंड फसा खोल के देखते, पहले सलेंसर रख दिए, गिरी जाते नहीं तो। चाबी नहीं है दूसरी टू यार अंदर पई सारिया, कोई तो मैं लगूंगी नहीं, देखनी पैनी, पता क्या। लो जी, असी लेके आए हूँ 10 ते 12 नंबर की चाबी, क्योंकि ना जो टी बार है ना वो चंगी तरह पै नहीं रही, क्योंकि ना बैल्डिंग करे हुए, जिसके करके मोटा हिस्सा आ रहा। चलो आप हम ये चाबी लेंगे हैं। वैसे इधर खुल जूगा, जी छोटी वाली इधर खुल जूगा आली ना। चलो आप खोलते हैं। आ देख लो जी, अपना वाला नट तो खुल गया, ठीक है। उरे चाबी जा नहीं रही है, उरे चाबी नहीं जा रही, अपन उरे खोलना यार। तेरे फिर आप बैंड चेंज करके फिर पटाके पटूके मार के देखोगे भी केड़ा वधिया मारदा। लॉन्ग बॉटल, शॉर्ट बॉटल, लॉन्ग बॉटल, पतला मुँह तो बड़ा मुँह। तो बस उन्होंने चाबी लेन गया, तो जिमें चाबी लेके आंदा फिर आप खोल के देखते हैं ना। चलो 14 नंबर है, हाँ। ले भी खुल गया, इन्नी रीति ना खुल गया। लो जी, बैंड तो अपना खुल गया। आ रहा बैंड, ये जाली वाला है ना, अपन वो लेना। चलो जी, लग गया। बस उन्होंने 2 नट कस के सी बैंड ओके हो गए हैं भाई। और जी और बस हम नट ला के चक ले नट। टीवा लेनी यार अपा, बड़ी घैंट चीज़ है ये। बैड कराई है कि मोटी है, बहुत ईजी लग गया यार। जो साडा पट्टा था ना, बटिया होंगे जो थोड़ा चला गया वो नट खुले आते हैं, फिर लगता नहीं। लो जी, बैंड लग गया। हुण आपां ना तुहानूं बिना सलेंसर तो पहले आवाज़ सुणांदे। लै भी स्टार्ट करी इस टाइम अपना कोई भी सिंपल बैंड लगे, खाली वाला, कोई सलेंसर नहीं लाया। हले आपां आवाज़ सुणांदे तुहानूं। बई हुण आ तुसीं आवाज़ सुन लो कि बंब आ रही है। मैं तो वेट कर रहा भी सच्ची असां आप सलेंसर केड़ा लाइए सारे सलेंसर ला के देखने। जब मैं कहूँगा जब पटाका मारी, हुण पटाका मार के दिखाई। गर्म हो जूगा। ले भी केड़ा सलेंसर लई? चल पहला तेरे पर रखिए डिमांड, केड़ा सलेंसर लई? पहला छोटी तो ला जाता ही है, पहले लॉन्ग ला के देखिए केड़ा लॉन्ग, बड़े मुंह वाला छोटे? बड़े मुंह वाला ला। चल बड़े मुंह वाला ला के नीचे गर्म हो गया ये, मैं ताही तेन कह रहा छेती हो। लो जी, पहले आप ट्राई करते हैं
ਲੌਂਗ ਬੋਟਲ ਬੜੇ ਮੂੰਹ ਵਾਲਾ। ਤੇ ਇਹਦਾ ਸਾਊਂਡ ਦੇਖਦੇ ਆਪਾਂ ਕਿਵੇਂ ਦਾ ਆਉਂਦਾ ਹੈ ਨਾ। ਪੜੀ ਲੋ ਜੀ, ਲੱਗ ਗਿਆ ਮਰੀ ਕਿੱਕ। ਫਿਰ ਚੱਲ ਵੀ ਕਰ ਕਿੱਕ ਸਟਾਰਟ ਕਰ ਦੇ। ਪਟਾਕਾ ਵੀ ਮਾਰ ਕੇ ਦਿਖਾਈ ਬਾਈ। पता क्या ਇਹਦਾ ਪੂਰਾ ਬੇਸ ਵਾਲਾ ਵੱਜਿਆ ਪੂਰਾ। एक ਤਾਂ ਨਾ ਇੰਨੀ ਦੇਰ ਬਾਅਦ ਪਟਾਕੇ ਮਾਰ ਰਹੇ ਤਾਂ ਕਰਕੇ ਉਹ ਖੜ ਗਈ ਦੀ ਮਸ਼ੀਨ। ਥੋੜਾ ਲਾ ਦਾਂਗੇ ਕਿਵੇਂ ਖੜਕੀ ਵੀ ਹੈ। ਪਤਾ ਕਿਆ, ਜੇ ਆਪਾਂ ਰੈਗੂਲਰ ਪਟਾਕੇ ਨਹੀਂ ਮਾਰਦੇ ਹਾਂ ਤਾਂ ਨਾ ਉਹ ਪਟਾਕੇ ਮਿਸ ਹੋਈ ਜੰਨੇ। ਹੁਣ ਰੈਗੂਲਰ ਮਾਰ ਕੇ ਦੇਖੋ। ਇਹਨੂੰ ਪਰ ਰਾਈਡ ਵੀ ਕਰਕੇ ਦੇਖਦੇ ਥੋੜਾ ਕਿਵੇਂ ਦਾ ਰਿਹਾ ਸਾਊਂਡ। ਮੜਾ ਐ ਘੁਮਾ ਕੇ ਲਿਆ ਇਧਰ ਨੂੰ ਜਾ ਜੋ ਖੁੱਲੂਗਾ ਤਾਂ ਹੈ ਨਹੀਂ ਵੈਸੇ ਮੇਰੇ ਖਿਆਲ ਤੇ। ਇਧਰ ਨੂੰ ਹੀ ਲੰਘ ਜਾਏ ਕਰਕੇ। ਬੜਾ ਸਟੈਂਡ ਲਾਇਆ ਮੈਂ। ਜ਼ਿਆਦਾ ਰੇਸ ਨਾ ਦੀ ਫਿਰ ਇਹ ਖੁੱਲ ਜੂਗਾ ਮੈਨੂੰ ਲੱਗਦਾ। ਬਈ ਆਵਾਜ਼ ਸਹੀ ਘੈਂਟ ਆ ਰਹੀ ਹੈ। ਲੱਗ ਰਿਹਾ ਵੀ ਬੁਲਟ ਜਾ ਰਿਹਾ ਸੱਚੀ ਅਸਾਂ। ਬਹੁਤ ਘੈਂਟ ਆਵਾਜ਼ ਆ ਰਹੀ ਹੈ। ਤੇ ਆਪਾਂ ਹੁਣ ਲੌਂਗ ਬੋਟਲ ਬੜਾ ਮੂੰਹ ਲਾਇਆ, ਇਹਦਾ ਪਟਾਕਾ ਮਾਰ ਕੇ ਦਿਖਾਤਾ। ਹੁਣ ਆਪਾਂ ਲੌਂਗ ਬੋਟਲ ਪਤਲੇ ਮੂੰਹ ਵਾਲਾ ਲਾਉਂਦੇ ਹਨ, ਕਿਉਂਕਿ ਸ਼ਾਰਟ ਬੋਟਲ ਤਾਂ ਨਹੀਂ ਲਾਇਆ ਹੋਇਆ। ਤੇ ਦੇਖੋ ਹੁਣ ਉਹਦੇ ਤੇ ਆਊਗਾ ਉਹ ਵੀ ਸਾਊਂਡ ਬੜੀ ਘੈਂਟ ਆ ਰਹੀ ਹੈ। ਤੈਨੂੰ ਕਿਵੇਂ ਦਾ ਲੱਗਿਆ ਸਾਊਂਡ ਇਹਦਾ? ਮਤਲਬ ਬੇਸ ਵਾਲਾ ਹੈ ਨਾ ਥੋੜਾ। ਬਈ ਇਹਦੀ ਆਰਪੀਐਮ ਲੋ ਕਰਕੇ ਹੋਰ ਘੈਂਟ ਹੋ ਜੂ ਹਨਾ। ਪਰ ਤਾਂ ਵੈਸੇ ਇਹਦੇ ਨਾਲ ਵੀ ਬਹੁਤ ਘੈਂਟ ਸਾਊਂਡ ਆ ਰਿਹਾ। ਹੁਣ ਆਪਾਂ ਲਾਉਂਦੇ ਆ ਲੌਂਗ ਬੋਟਲ ਪਤਲੇ ਮੂੰਹ ਵਾਲਾ, ਠੀਕ ਹੈ। ਤੇ ਇਹਦਾ ਤਾਂ ਤੁਹਾਨੂੰ ਪਟਾਕਾ ਮਾਰ ਕੇ ਦਿਖਾਤਾ ਆਪਾਂ ਲੌਂਗ ਬੋਟਲ ਪਤਲੇ ਮੂੰਹ ਵਾਲਾ ਲਾਉਂਗੇ। ਹਾਂਜੀ ਅਸੀਂ ਹੁਣ ਲਾਉਣ ਲੱਗੇ ਲੌਂਗ ਬੋਟਲ ਪਤਲੇ ਮੂੰਹ ਵਾਲਾ। ਆਹ ਦੇਖ ਲਓ ਹੁਣ ਇਹਦਾ ਸਾਊਂਡ ਤੁਹਾਨੂੰ ਸੁਣਾਉਂਦੇ ਆਪਾਂ ਕਿ ਕਿਵੇਂ ਦਾ, ਕਿਉਂਕਿ ਆਪਾਂ ਲੌਂਗ ਬੋਟਲ ਬੜੇ ਮੂੰਹ ਵਾਲੇ ਦਾ ਸੁਣਾਤਾ। ਹੁਣ ਇਹ ਰਹਿ ਗਿਆ, ਚਲੋ ਇਹ ਲਾਈਏ ਹੁਣ। ਇੱਕ ਹਾਂ ਇਹ ਬਈ ਇਹ ਲੌਂਗ ਬੋਟਲ ਪਤਲੇ ਮੂੰਹ ਵਾਲਾ ਹੈ। ਤੇ ਹੁਣ ਇਹਦੇ ਪਟਾਕਾ ਸੁਣ ਲਓ। ਚੱਲ ਬਹੁਤ ਇਹਦਾ ਬਹੁਤ ਜ਼ਿਆਦਾ ਤਿੱਖਾ ਦੀ ਬਈ। ਇਹਨੇ ਤਾਂ ਕੰਨ ਪਾੜ ਦੇ ਸੱਚੀ ਅਸਾਂ। ਇਹ ਤਾਂ ਕਿਸੇ ਦੇ ਕੋਲ ਲੰਘ ਜੇ ਬੰਦੇ ਨੂੰ ਗਾਲਾਂ ਕੱਢੀ ਜੂਗਾ ਪੱਕਾ। ਇਹਦੇ ਗਾਲਾਂ ਕੱਢੀ ਜੂਗੇ ਲੌਂਗ ਬੋਟਲ ਨਾਲ। ਠੀਕ ਇਹਦਾ ਮੂੰਹ ਪਤਲਾ ਕਰਕੇ ਆਵਾਜ਼ ਆਉਂਦਾ ਜ਼ਿਆਦਾ ਹਨਾ। ਹੁਣ ਐਵੇਂ ਆਪਣੇ ਮਹੱਲੇ ਵਾਲੇ ਨਾਜ਼ਰ ਸਾਹਿਬ ਤੁਸੀਂ ਕੀ ਕਰਦੇ ਹਨਾ, ਪਤਲਾ ਕਿਵੇਂ ਕਰਦੇ ਉਹ ਕੰਮ ਵਾਲਾ ਸੀ। ਵੀ ਦੀ ਆਵਾਜ਼ ਬਹੁਤ ਤੇਜ਼ ਹੈ। ਪਟਾਕੇ ਹਿਸਾਬ ਨਾਲ ਤਾਂ ਇਹਦੀ ਵਧੀਆ ਹੈ। ਤੇ ਮੈਨੂੰ ਪਟਾਕੇ ਵਾਸਤੇ ਇਹਦੀ ਤੇਜ਼ ਲੱਗੀ। ਜੇ ਵੈਸੇ ਨੋਰਮਲ ਸਾਊਂਡ ਚਲਾਉਣਾ ਤਾਂ ਲੌਂਗ ਬੋਟਲ ਬੜੇ ਮੂੰਹ ਵਾਲਾ ਵਧੀਆ, ਵੀ ਉਹਦਾ ਥੋੜਾ ਬੇਸ ਵਾਲਾ ਸਾਊਂਡ ਉਹਦਾ ਵੀ ਸਲੋ ਸਪੀਡ 'ਤੇ ਜਿਹੜਾ ਜਾ ਰਿਹਾ ਨਾ। ਤੇ ਹੁਣ ਆਪਣਾ ਆਹ ਸਿਲੈਂਸਰ ਵੀ ਹੋ ਗਿਆ। ਹੁਣ ਆਪਾਂ ਲਾਉਂਦੇ ਸ਼ਾਰਟ ਬੋਟਲ। ਸ਼ਾਰਟ ਬੋਟਲ ਵੈਸੇ ਲੱਗਿਆ ਦੇਖਿਆ ਹੋਇਆ, ਪਰ ਫਿਰ ਵੀ ਆਪਾਂ ਇੱਕ ਤੁਹਾਨੂੰ ਦਿਖਾਉਣ ਵਾਸਤੇ ਸੁਣਾ ਦਿੰਦੇ ਕਿਵੇਂ ਦਾ ਹੈ ਨਾ। ਚਲੋ ਆ ਰਿਹਾ ਸ਼ਾਰਟ ਬੋਟਲ ਆਪਣਾ। ਨੀਚੇ ਗਰਮ ਹੋ ਜਾਂਦਾ ਦੇਖ ਲਓ। ਆਹ ਸ਼ਾਰਟ ਬੋਟਲ ਹੈ। ਮੈਨੂੰ ਸ਼ਾਰਟ ਬੋਟਲ ਕਦੇ ਵਧੀਆ ਨਹੀਂ ਲੱਗਿਆ, ਪਤਾ ਨਹੀਂ ਕਾਹਦੇ। ਮੈਂ ਆਹੀ ਲਾਇਆ ਜ਼ਿਆਦਾ ਲੌਂਗ ਬੋਟਲ ਪਤਲੀ ਕੋਲ। ਇਹਦਾ ਵੀ ਜਿੱਥੇ ਮੈਨੂੰ ਤੇਜ਼ ਵੱਜੂ। ਇਹਦਾ ਤਾਂ ਬਹੁਤ ਤੇਜ਼ ਵੱਜਦਾ, ਬਹੁਤ। ਚੱਲ ਕਰ ਸਟਾਰਟ। ਇਹਦਾ ਤਾਂ ਮੈਨੂੰ ਪਤਾ ਬਹੁਤ ਤੇਜ਼ ਆ ਇਹ ਪਟਾਕੇ। ਲੋ ਜੀ ਬੰਦਾ ਪੂਰਾ ਕੌਨਫੀਡੈਂਸ ਹੈ। ਚਲੋ ਪਤਾ ਲੱਗ ਗਿਆ, ਇੱਥੇ ਪਤਾ ਲੱਗ ਗਿਆ। ਪਹਿਲੇ ਪਟਾਕੇ ਜੀ ਦੇਖਿਆ ਸੱਚੀ ਅਸਾਂ ਹੁਣ ਘਰ ਦੇ ਆ ਜਾਊਂਗੇ। ਇਹ ਤੋਂ ਪਹਿਲਾਂ ਅਸੀਂ ਜ਼ਿਆਦਾ ਹੋਰ ਪਟਾਕੇ ਮਾਰੀਏ, ਘਰਦੇ ਨੇ ਆ ਜਾਣ। ਚਲੋ ਵੀ ਆ ਤੁਹਾਨੂੰ ਆਪਾਂ ਦਿਖਾ ਭਾਈ। ਹੁਣ ਇੱਕ ਵਾਰ ਟਰਾਈ ਕਰ ਰਹੇ ਵੀ ਆਪਾਂ ਨਾ ਲੌਂਗ ਬੋਟਲ ਬੜੇ ਮੂੰਹ ਲਾ ਕੇ ਪਟਾਕੇ ਮਾਰੀ, ਕਿਉਂਕਿ ਪਹਿਲਾਂ ਸਟਾਰਟਿੰਗ ਵਿੱਚ ਮਿਸ ਕਰਦਾ, ਬਟ ਥੋੜੇ ਪਟਾਕੇ ਵੱਜਣ ਤੋਂ ਬਾਅਦ ਸ਼ਾਇਦ ਕਿਆ ਪਤਾ ਇਹਦੀ ਆਵਾਜ਼ ਬਹੁਤ ਤੇਜ਼ ਆਵੇ। ਤੇ ਆਪਾਂ ਹੁਣ ਲੌਂਗ ਬੋਟਲ ਬੜੇ ਮੂੰਹ ਲਾ ਕੇ ਫਿਰ ਪਟਾਕੇ ਮਾਰਦੇ ਚਲੋ, ਕਿਉਂਕਿ ਹੁਣ ਵੀ ਬਹੁਤ ਤੇਜ਼ ਪਟਾਕੇ ਮਾਰੇ ਸੱਚੇ ਸਭ, ਬਹੁਤ ਜ਼ਿਆਦਾ ਤੇਜ਼। ਹੁਣ ਦੇਖੋ ਇਹ ਲੱਗਣ ਲੱਗੀ ਤੋਪ। ਬਸ ਚੱਲਿਆ ਵੀ। ਲੈ ਵੀ ਹੁਣ ਪਟਾਕਾ ਬੱਜੂਗਾ ਦੇਖ ਕੇ। ਇੱਕ ਹੋਰ ਕਰੀ, ਇੱਕ ਹੋਰ ਕਰੀ, ਇੱਕ ਹੋਰ।
ਭੈਣ ਉਹ ਚਾਬੀ ਤੋੜਦੀ ਨੇ ਚਾਬੀ ਟੈਕਨੋਲੋਜੀ ਆ ਓ ਯਾਰ ਭਾਈ ਤੂੰ ਵੀ ਕਲੋਲੀ ਹੋ ਯਾਰ। ਹੁਣ ਕਿਵੇਂ ਦਾ ਵੱਜਿਆ ਪਟਾਕਾ ਇਹਦਾ? ਹੁਣ ਵਧੀਆ ਹੁਣ ਠੀਕ ਵੱਜਿਆ। ਪਹਿਲਾਂ ਥੋੜਾ ਉਹ ਲੱਗ ਰਿਹਾ ਤਾਂ, ਪਹਿਲਾਂ ਥੋੜਾ ਘੱਟ ਲੱਗਦਾ, ਹੁਣ ਠੀਕ ਵੱਜਿਆ। ਬਟ ਹਲੇ ਵੀ ਤੇਜ਼ ਮੇਰੇ ਖਿਆਲ ਤੇ ਬਈ ਉਹਦਾ ਹੀ ਹੈ। ਲੌਂਗ ਬੋਲ ਮੈਨੂੰ ਪਤਲੇ ਵਾਲੇ ਦਾ ਜ਼ਿਆਦਾ ਲੱਗਿਆ ਤੇਜ਼। ਨਹੀਂ ਸਭ ਤੋਂ ਛੋਟ ਵਾਲੇ ਦਾ ਸਭ ਤੋਂ ਤੇਜ਼। ਲੌਂਗ ਉਹਦਾ ਪਤਲੇ ਵਾਲੇ ਦਾ ਜ਼ਿਆਦਾ ਲੱਗਿਆ ਕਿਉਂਕਿ ਪਿੱਛੇ ਵੱਜਣ ਸ਼ਾਮਿਲ ਤਾਂ ਲੱਗਿਆ। ਚੱਲ ਆਪਣਾ ਤਾਂ ਹੋ ਗਿਆ ਕੰਮ। ਹੁਣ ਬਈ ਇਹਦੀ ਮਰਜ਼ੀ ਹੈ, ਜਿਹੜਾ ਮਰਜ਼ੀ ਲਵਾਵੇ। ਅਸੀਂ ਤਾਂ ਵੀਡੀਓ ਬਣਾਤੀ ਹੈ ਤੇ ਤੁਸੀਂ ਵੀ ਜਿਹੜਾ ਲਵਾਉਣਾ ਲਵਾ ਲਿਓ। ਅਸੀਂ ਬੈਂਡ ਤੇ ਜਿਹੜੇ ਸਿਲੈਂਸਰ ਹੈ ਸਾਰੇ ਅਸੀਂ ਟੈਗ ਮੈਂ ਪਾ ਦੂੰਗੇ, ਠੀਕ ਹੈ। ਤੁਸੀਂ ਉੱਥੇ ਤੇ ਬਾਏ ਕਰ ਲਿਓ, ਠੀਕ ਹੈ, ਕਿ ਕਿਹੜਾ ਤੁਹਾਨੂੰ ਵਧੀਆ ਲੱਗਿਆ, ਕਿਹਦਾ ਪਟਾਕਾ ਵਧੀਆ ਲੱਗਿਆ ਤੇ ਕਿਹਦਾ ਸਾਊਂਡ ਵਧੀਆ ਲੱਗਿਆ, ਠੀਕ ਹੈ। ਤੇਰਾ ਕਿਆ ਰਾਏ ਹੈ ਵੀ ਮਤਲਬ ਜੇ ਤੂੰ ਦੇਣਾ ਚਾਹਵੇ ਉਰੇ ਆ, ਦਿਖ ਨਹੀਂ ਰਿਹਾ ਤੁਸੀਂ ਹਾਂ ਉਰੇ ਦਾ। ਜੇ ਤੁਸੀਂ ਪਟਾਕਿਆਂ ਵਾਸਤੇ ਰੱਖਣਾ ਫੇਰ ਤਾਂ ਲਵਾਓ ਸ਼ਾਰਟ ਬੋਟਲ। ਇਹ ਸ਼ਾਰਟ ਬੋਟਲ ਵਾਲਾ ਹੈ ਨਾ, ਠੀਕ ਹੈ। ਮਤਲਬ ਕਿ ਤੇਜ਼ ਆਵਾਜ਼ ਪੂਰੀ ਹੈ ਨਾ, ਠੀਕ ਹੈ। ਕਿਸੇ ਨੂੰ ਮਤਲਬ ਕਿ ਬਹੁਤ ਕੀੜੇ ਜਿਹੇ ਹੁੰਨੇ ਹੁੰਦੇ ਹਾਂ ਵੀ ਪਟਾਕੇ ਮਾਰਨੇ ਆ ਹਾਂ ਤਾਂ ਤੁਸੀਂ ਲਾ ਲਓ ਸ਼ਾਰਟ ਬੋਟਲ, ਠੀਕ ਹੈ। ਹਾਂ ਜੇ ਤੁਸੀਂ ਦੇਖਣੀ ਆਵਾਜ਼ ਵੀ ਦੇਖਣੀ ਹੈ ਨਾ ਤੇ ਕਦੇ ਹੋ ਗਿਆ ਪਟਾਕਾ ਵੀ ਹਾਂ ਵੀ ਆਵਾਜ਼ ਵੀ ਆਵੇ ਫੇਰ ਆ ਤੁਸੀਂ ਲਾ ਲਓ ਇਹ ਲੌਂਗ ਬੋਟਲ ਪਤਲੇ ਮੋੜ ਹੈ ਨਾ। ਜੇ ਤੁਸੀਂ ਬੇਸ ਰੱਖਣੀ ਫੇਰ ਬੇਸ ਵਾਲਾ ਬਈ ਬੜੇ ਮੋੜੇ ਦੀ ਬੇਸ ਜ਼ਿਆਦਾ। ਪਟਾਕੇ ਮੈਂ ਇਹਦਾ ਮੈਨੂੰ ਕੁਝ ਲੱਗਿਆ ਨਹੀਂ ਖਾਸ ਆ। ਪਟਾਕੇ ਮੈਨੂੰ ਇਹਦਾ ਜ਼ਿਆਦਾ ਵਧੀਆ ਲੱਗਿਆ, ਰਾਜਵੀਰ ਨੂੰ ਵਧੀਆ ਲੱਗਿਆ ਇਹਦਾ, ਮੈਨੂੰ ਥੋੜਾ ਇਹਦਾ ਜ਼ਿਆਦਾ ਤੇਜ਼ ਲੱਗਿਆ, ਇਹਦਾ ਪਤਾ ਨਹੀਂ ਕਾਹਤੇ। ਚੱਲ ਬਟ ਐਵੇਂ ਤਾਂ ਵੀ ਬਹੁਤ ਤੇਜ਼ ਵੱਜੇ, ਜੋ ਵੀ ਲਾ ਲਓ ਤੁਸੀਂ। ਬੈਂਡ ਚੇਂਜ ਕਰਤਾ ਆਪਾਂ ਤੇ ਪਟਾਕੇ ਦਾ ਵਾਸਤੇ ਤੁਹਾਨੂੰ ਸਿਲੈਂਸਰ ਦਿਖਾਤਾ। ਹੁਣ ਤੁਹਾਡੀ ਮਰਜ਼ੀ ਵੀ ਤੁਸੀਂ ਕਿਹੜਾ ਸਿਲੈਂਸਰ ਕਿਹੜਾ ਬੈਂਡ ਲੈਣਾ, ਉਹ ਮੈਂ ਸਾਰੇ ਟੈਗ ਲਾ ਦੂੰਗਾ, ਤੁਸੀਂ ਉੱਥੇ ਤੇ ਬਾਏ ਕਰ ਲਿਓ। ਤੇ ਅਸੀਂ ਨੇ ਚੰਗੀ ਗੱਲਾਂ ਨਹੀਂ ਪਟਾਕੇ ਮਾਰਨੇ। ਹਾਂ ਬਈ ਇਹ ਇਲੀਗਲ ਆ ਇਹ ਤਾਂ ਅੰਦਰ ਚੱਲ ਬੋਟ ਵਾਸਤੇ ਇਨਫੋਰਮੇਸ਼ਨ ਦੇ ਰਹੇ ਬਟ ਗਲਤ ਅਸੀਂ ਹੁਣ ਇਵੈਂਟ ਦੁਆਰ ਤੋਂ ਲਾਵਾਂਗੇ। ਹੁਣ ਦੁਆਰਾ ਲਾ ਦੇਣਾ। ਇਹ ਤਾਂ ਵੀ ਤੁਹਾਨੂੰ ਬਸ ਲੋਕਾਂ ਨੂੰ ਇਨਫੋਰਮੇਸ਼ਨ ਦੇਣ ਵਾਸਤੇ। ਪਟਾਕੇ ਨਹੀਂ ਅਸੀਂ ਵਜਾਉਂਦੇ ਵੀ। ਇਹ ਤਾਂ ਵੀ ਕਈ ਲੋਕਾਂ ਦੇ ਕਮੈਂਟ ਆਉਂਦੇ ਵੀ BS4 ਦੇ ਪਟਾਕੇ ਕਿਵੇਂ ਵੱਜਦੇ ਆ। ਅਸੀਂ ਤਾਂ ਪਟਾਕੇ ਮਾਰਦੇ ਨਹੀਂ। ਆਪਾਂ ਦੇਖੋ ਆ ਬੈਂਡ ਪਿਆ, ਅਸੀਂ ਆਹੀ ਲਾ ਕੇ ਰੱਖਦੇ ਆ। ਓਰੀਜਨਲ ਪਿਆ ਘਰਾਂ ਸਾਡੇ ਕੋਲ, ਓਰੀਜਨਲ ਪਏ ਆ ਜ਼ਿਆਦਾ, ਕਿਉਂਕਿ ਅਸੀਂ ਰਾਈਡ ਵਗੈਰਾ ਕਰਦੇ ਆ ਤੇ ਜਾਂਦੇ ਰਹਿੰਦੇ, ਇਸ ਕਰਕੇ ਪਟਾਕੇ ਅਸੀਂ ਮਾਰਦੇ ਨਹੀਂ। ਇਹ ਬਸ ਇੱਕ ਇਨਫੋਰਮੇਟਿਵ ਵੀਡੀਓ ਹੈ। ਇਹ ਘਰਾਂ ਟਰਾਈ ਨਾ ਕਰੋ ਵੀ ਮੋਟਾ ਚਲਾਨ ਵੀ ਹੋ ਸਕਦਾ। ਕਿਉਂ ਬਈ ਤੇਰਾ ਹੋਇਆ? ਨਾ ਭਰਾ ਦਾ ਹੋਇਆ ਤਾਂ 20000 ਰੁਪਇਆ ਬੌਂਡ ਬਈ, ਸਿੱਧਾ ਬੌਂਡ ਹੋਇਆ ਤਾਂ ਉਹਦਾ। ਤੇ ਬਾਕੀ ਇਹ ਚੀਜ਼ਾਂ ਨਾ ਕਰਿਆ ਕਰੋ। ਬਟ ਇਹਦਾ ਵੀ ਹਾਂ ਇੱਕ ਐਂਟਰਟੇਨਮੈਂਟ ਪਰਪਸ ਲਈ ਬਣਾਈ ਹੈ, ਠੀਕ ਹੈ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਮਿਲਦੇ ਅਸੀਂ ਕੋਈ ਹੋਰ ਬੁੱਟ ਦੀ ਵਧੀਆ ਵੀਡੀਓ ਨਾਲ, ਹੈ ਨਾ ਬਈ। ਓਕੇ ਜੀ, ਚਲੋ ਜੀ, ਚਲੋ ਠੀਕ ਹੈ।